ਦਸੀਏ ਤਾਂ ਕਿ ਗੌਰਮੈਂਟ ਨੂੰ ਪਤਾ ਲੱਗ ਸਕੇਗਾ ਕਿ ਸਾਡੀ ਟੋਟਲ ਪੋਪੂਲੇਸ਼ਨ ਇੰਗਲੈਂਡ ਦੇ ਵਿੱਚ ਕਿੰਨੀ ਹੈ। ਸਾਧ ਸੰਗਤ ਜੀ, ਆਪ ਜੀ ਨੇ ਇਹ ਵਿਚਾਰ ਸਰਵਣ ਕੀਤੇ ਹਨ ਕਿ ਦੇਖੋ ਇਹ ਕਿੰਨਾ ਜ਼ਰੂਰੀ ਹੈ ਕਿ ਸਾਡੇ ਵਾਸਤੇ ਇਹ ਫਾਰਮ ਭਰਨੇ ਹੋਣ। ਇਹ ਗੱਲਾਂ ਹੌਲੀ ਹੌਲੀ ਖੁੱਲ੍ਹਣਗੀਆਂ। ਇਸ ਨੂੰ ਆਪ ਜੀ ਨੂੰ ਜਾਣਕਾਰੀ ਕਰਾਈ ਜਾਏਗੀ। ਹੁਣ ਅੱਜ ਤਾਂ ਇਹ ਪਤਾ ਲੱਗਿਆ ਹੈ ਕਿ ਪਿਛਲੇ ਤਰ੍ਹਾਂ ਪਹਿਲੀ ਮਰਦਮਸ਼ੁਮਾਰੀ ਹੋਈ ਸੀ 2001 ਦੇ ਵਿੱਚ। ਉਸ ਵਿੱਚ ਦੱਸਿਆ ਜਾਂਦਾ ਸੀ ਕਿ ਸਿੱਖਾਂ ਦੀ ਆਬਾਦੀ ਸਿਰਫ ਇੱਥੇ ਤਕਰੀਬਨ 27,000 ਦੀ ਹੈ, ਲੇਕਿਨ 27,000 ਨਹੀਂ, ਇਸ ਤੋਂ ਕਿਤਨੀ ਜ਼ਿਆਦਾ ਵੱਧ ਚੜ੍ਹ ਕੇ ਹੈ। ਇਸ ਤੋਂ ਇਹ ਸਾਬਤ ਹੁੰਦਾ ਕਿ ਕਈਆਂ ਨੇ ਫਾਰਮ ਭਰ ਕੇ ਭੇਜੇ ਨਹੀਂ। ਨਾ ਭੇਜੋਗੇ ਸਾਧ ਸੰਗਤ ਜੀ ਅਤੇ ਇਹਦੇ 'ਚ ਤੁਹਾਨੂੰ ਨੁਕਸਾਨ ਹੈ। ਆਪਣੇ ਆਪ ਨੂੰ ਨੁਕਸਾਨ ਕਰੋਗੇ, ਆਪਣੇ ਪੇਰੈਂਟਸ ਦਾ ਨੁਕਸਾਨ ਕਰੋਗੇ, ਆਪਣੇ ਬੱਚਿਆਂ ਦਾ ਨੁਕਸਾਨ ਕਰੋਗੇ, ਆਉਣ ਵਾਲੀ ਪਨੀਰੀ ਦਾ ਨੁਕਸਾਨ ਕਰੋਗੇ। ਇਸ ਵਾਸਤੇ ਇਹ ਗੱਲਾਂ ਜਿਹੜੀਆਂ ਹੈ ਆਪ ਜੀ ਤੱਕ ਪਹੁੰਚਾਉਂਦੇ ਹਾਂ ਜ਼ਰੂਰ ਕਿ ਆਪ ਜੀ ਨੇ ਇਹ ਫਾਰਮ ਨੂੰ ਜ਼ਰੂਰ ਭਰਨਾ ਹੈ ਅਤੇ ਆਪ ਜੀ ਦੀ ਮਦਦ ਜ਼ਰੂਰ ਕੀਤੀ ਜਾਏਗੀ। ਕਿ ਕਈ ਹੁੰਦੇ ਨੇ ਕਿ ਉਹ ਕਹਿੰਦੇ ਕਿ ਸਾਨੂੰ ਫਾਰਮ ਭਰਨਾ ਨਹੀਂ ਆਉਂਦਾ, ਅਤੇ ਜੇ ਨਾ ਭਰਨ ਵਾਲੀ ਗੱਲ ਹੋਏ ਉਸ ਦੇ ਬਾਰੇ ਵੀ ਅਸੀਂ ਮਦਦ ਕਰਨ ਵਾਸਤੇ ਦੱਸਾਂਗੇ। ਲੇਕਿਨ ਅੱਜ ਆਪ ਜਿਹੜੀ ਪ੍ਰੋਗਰਾਮ ਸ਼ੁਰੂਆਤ ਹੋਈ ਹੈ ਅਤੇ 2 ਗੈਸਟ ਆਏ ਨੇ ਨਾ, ਆਪਾਂ ਪੂਰਾ ਲਾਭ ਉਠਾਉਣਾ ਹੈ ਅਤੇ ਇਹਨਾਂ ਪਾਸ ਜਾਣਕਾਰੀ ਕਰਨੀ ਹੈ। ਅਤੇ ਬਹਿਰਾਮ ਸਾਹਿਬ ਵੱਲ ਚੱਲਦੇ ਹਾਂ ਆਪ ਹੁਣ। ਮਿਸਟਰ ਬਹਿਰਾਮ, what else can you enlighten us about the question of the importance? What if you do not fill in the form? What are the consequences of that? First of all, the national census is compulsory. What that means is that everybody has to do it. It's also, of course, inclusive. It means everybody answers the same questions, but everybody in the country must do this, every household. If they don't, they may be subject to a fine. Even the Queen has to fill a form in. And the reason for that is allows a good amount of planning and accurate planning for all the services that will be needed by people in the country for at least the following 10 years. There's also other importance attached. The census provides an accurate historical record of all populations and families and so on. So for example, who do you think you are, the programs on TV and so on, genealogists are all basing all their information primarily on the census. So when your future generations want to trace back to see who their ancestors were, how they started in this country, all the hard work that was involved and so on, all the backgrounds they came from, it will be the census that provides that information. While the census keeps all your personal details absolutely confidential by law for a period of 100 years, after 100 years those details will be released and people can just check back, but not before. And the third part is that the census also shows traits, and particularly, for example, if there are health issues for particular types of population, which is, can be attributed to one type, then it allows the health service, for example, to provide funding for specifically those known ailments to be provided at the point where those populations exist in the most significant numbers. Dr. Saab, ਇਹ ਫਾਰਮ ਭਰਨਾ ਜ਼ਰੂਰੀ ਹੈ। ਬਹਿਰਾਮ ਸਾਹਿਬ ਨੇ ਕਿ ਜਿਸ ਤਰ੍ਹਾਂ ਦੱਸਿਆ ਹੈ। Mr. Bharam has made a very valid point on this that ਇੱਕ ਗੱਲ ਹੈ ਕਿ ਇਹ ਜਿਹੜੇ ਫਾਰਮ ਹਨ ਕੰਪਲਸਰੀ ਹਨ, ਗੌਰਮੈਂਟ ਦਾ ਲੀਗਲ ਡਾਕੂਮੈਂਟ ਹੈ ਔਰ ਹਰ ਇੱਕ ਨੂੰ ਭਰਨੇ ਪੈਣੇ ਹਨ। 27 ਤਰੀਕ ਦੀ ਰਾਤ ਨੂੰ ਔਰ ਉਸ ਤੋਂ ਬਾਅਦ ਤੁਹਾਡੇ ਫਸਦੇ ਹਨ ਜਿਨ੍ਹਾਂ ਵਿੱਚ ਇਹ ਫਾਰਮ ਭਰਨੇ ਹਨ। ਜੇ ਤੁਸੀਂ ਫਾਰਮ ਨਹੀਂ ਭਰਦੇ ਅਤੇ ਗਵਰਨਮੈਂਟ ਦੇ ਜਿਹੜੇ ਇੰਸਪੈਕਟਰ ਹਨ, ਉਹਨਾਂ ਕੋਲ ਅਥੋਰਿਟੀ ਹੈ, ਉਹ ਤੁਹਾਡੇ ਤਾਈਂ ਪਹੁੰਚ ਕਰਕੇ ਤੁਹਾਨੂੰ ਘਰ ਆ ਕੇ ਪੁੱਛਣਗੇ ਕਿਉਂ ਨਹੀਂ ਭਰੇਗਾ। ਔਰ ਅਗਰ ਤੁਸੀਂ ਫਿਰ ਵੀ ਨਾ ਭਰੋਗੇ, ਗੌਰਮੈਂਟ ਦੇ ਇਸ ਚਲਾਨ ਕੀਤਾ ਜਾ ਸਕਦਾ, ਉਹਨਾਂ ਨੂੰ ਤੁਹਾਨੂੰ ਫਾਈਨ ਕੀਤਾ ਜਾਂਦਾ 1000 ਪਾਉਂਡ ਦਾ, ਔਰ ਕ੍ਰਿਮੀਨਲ ਰੈਕੋਰਡ ਦਾ ਵੀ ਬਣ ਸਕਦਾ ਹੈ ਇਹਦੇ ਵਿੱਚ। ਤਾਂ ਇਸ ਕਰਕੇ ਬਹੁਤ ਲਾਜ਼ਮੀ ਹਨ। ਬਹਿਰਾਮ ਸਾਹਿਬ ਨੇ ਹੋਰ ਵੀ ਦੱਸਿਆ ਹੈ ਕਿ ਇਹ ਜੋ ਫਾਰਮ ਹਨ ਜੋ ਤੁਸੀਂ ਭਰ ਦਿੰਦੇ ਆ ਅਤੇ ਗੌਰਮੈਂਟ ਜੋ ਇਨਫੋਰਮੇਸ਼ਨ ਹੈ ਉਹਦੇ 'ਤੇ ਤੁਸੀਂ ਲਿਖਦੇ ਹਾਂ, ਉਹ ਬਿਲਕੁਲ ਕੌਨਫੀਡੈਂਸ਼ੀਅਲ ਹੈ। ਕਿਸੇ ਵੀ ਹੋਰ ਡਿਪਾਰਟਮੈਂਟ ਨੂੰ ਉਹ ਇਨਫੋਰਮੇਸ਼ਨ ਨਹੀਂ ਭੇਜੀ ਜਾਂਦੀ। ਉਹ 100 ਸਾਲ ਵਾਸਤੇ ਇਹਨੂੰ ਸਾਂਭ ਕੇ ਰੱਖਦੇ ਹਨ। ਔਰ ਇਨਫੋਰਮੇਸ਼ਨ ਜੋ ਹੈ ਉਸ ਤੋਂ ਕੀ ਇਹ ਲੱਭਦੇ ਹਨ ਭਈ ਫੋਰ ਇੰਸਟੈਂਸ ਦੇਖੋ ਸਾਡੇ ਸਿੱਖ ਕਮਿਊਨਿਟੀ ਦੇ ਵਿੱਚ ਡਾਇਬੀਟੀਜ਼, ਹਾਰਟ ਦਾ ਪ੍ਰੋਬਲਮ ਬਹੁਤ ਜ਼ਿਆਦਾ ਹੈ। ਉਹਨਾਂ ਨੂੰ ਸੈਂਸ ਦੇ ਵਿੱਚੋਂ ਇਹ ਪਤਾ ਲੱਗ ਜਾਵੇਗਾ ਇਹਨਾਂ ਦੀ ਪਾਪੂਲੇਸ਼ਨ ਕਿੱਥੇ ਹੈ, ਕਿੱਥੇ ਜ਼ਿਆਦਾ ਸਿੱਖਾਂ ਦੀ ਕੌਨਸਨਟ੍ਰੇਸ਼ਨ ਹੈ। ਉਹਨਾਂ ਨੂੰ ਇਸ ਟਰੀਟਮੈਂਟ ਵਾਸਤੇ ਪੈਸੇ ਐਕਸਟਰਾ ਦੇਣ ਦੀ ਜ਼ਰੂਰਤ ਹੈ। ਤਾਂ ਗੌਰਮੈਂਟ ਨੂੰ ਇਹ
ਇਨਫੋਰਮੇਸ਼ਨ ਮਿਲ ਜਾਵੇਗੀ ਤੇ ਉਹ ਜੋ ਪਲੈਨਿੰਗ ਕਰਨਗੇ ਤਾਂ ਉਹਦੇ ਹਿਸਾਬ ਦੇ ਨਾਲ ਜੋ ਕੋਸਟਿੰਗ ਹੈ ਉਸ ਏਰੀਆ ਨੂੰ ਜ਼ਿਆਦਾ ਦਿੱਤੀ ਜਾ ਸਕਦੀ ਹੈ। ਇਸ ਕਰਕੇ ਬਹੁਤ ਲਾਜ਼ਮੀ ਹੈ ਕਿ ਜੋ ਵੀ ਇਨਫੋਰਮੇਸ਼ਨ ਉੱਤੇ ਦਿੱਤੀ ਗਈ ਹੈਗੀ ਆ ਉਹਨੂੰ ਪ੍ਰੋਪਰਲੀ ਭਰਿਆ ਜਾਵੇ। ਯਾਨੀ ਕਿ the point is this, that if in the form there are age, you have got to fill in the age, so if there are more younger people there, then the question of providing more schools would be appropriate. Exactly. And if there are more elderly people, the question of facilities for the elderly people would be provided. Is that, am I correct in thinking that? Absolutely. I mean, for example, one interesting question is, and it's something that's been referred to in the papers, it's one of the questions, the way the questions are set up is the first 4 pages are general household questions. And then every 4 pages refer to each person, and they're then the same questions for every person, for up to 6 in that form. And one of the questions about the household asks you how many bedrooms you have. Now, as the doctor just pointed out, that information will be turned into statistics, and that will be then turned into information which the councils can use and the Treasury can use. What that tells us isn't something that we're going to pass on to the local council to charge you more council tax, because they will know who has filled the questionnaires. Nobody will. No other government departments, nobody, not the Inland Revenue, nobody else. However, what it will do is, by dividing the number of people in the household by the number of bedrooms, it will determine and demonstrate how much overcrowding, if there is any, in the area. What that will do then, it will compel the authorities to set aside funding to provide affordable housing or social housing for that area, provided it's more than their threshold that they would normally allow. डॉक्टर साहब एक बड़ी अच्छी ਗੱਲ ਦੱਸੀ ਹੈ ਬਰਾਮ ਸਾਹਿਬ ਨੇ, ਤੇ ਇਸ ਤੇ ਤੁਸੀਂ ਹੋਰ ਥੋੜਾ ਜਿਹਾ ਜਾਣਨ ਪਾਓ। ਬਹੁਤ ਜ਼ਰੂਰੀ ਔਰ ਇੰਪੋਰਟੈਂਟ ਗੱਲ ਹੈ, ਕਿਉਂਕਿ ਜਿੰਨਾ ਚਿਰ ਆਪਾਂ ਲੋਕਲ ਅਥਾਰਟੀ ਨੂੰ ਇਨਫੋਰਮੇਸ਼ਨ ਨਹੀਂ ਦਿੰਦੇ, ਗੌਰਮੈਂਟ ਨੂੰ ਇਨਫੋਰਮੇਸ਼ਨ ਨਹੀਂ ਦਿੰਦੇ, ਸਾਨੂੰ ਫੰਡਿੰਗ ਦਾ ਪ੍ਰੋਜੈਕਟ ਜਿਹੜੇ ਹਨ ਉਹ ਨਹੀਂ ਕੀਤੇ ਜਾ ਸਕਦੇ ਸ਼ੁਰੂ। ਫੋਰ ਇੰਸਟੈਂਸ ਜਿੱਦਾਂ ਬੈਰਾਂ ਸਾਹਿਬ ਨੇ ਦੱਸਿਆ ਹੈ ਕਿ ਅਗਰ ਘਰ ਦੇ ਵਿੱਚ ਤੁਹਾਨੂੰ ਇਸ ਫੋਰਮ ਦੇ ਪੁੱਛਿਆ ਜਾਣਾ ਹੈ ਘਰ ਦੇ ਵਿੱਚ ਤੁਹਾਡੇ ਕਿੰਨੇ ਰੂਮ ਹਨ, ਬੈਡਰੂਮ ਕਿੰਨੇ ਹਨ ਔਰ ਕਿੰਨੇ ਬੰਦੇ ਰਹਿੰਦੇ ਹਨ। ਜੇ ਘਰ ਦੇ ਵਿੱਚ 3 ਬੈਡਰੂਮ ਅਤੇ 10 ਬੰਦੇ ਰਹਿੰਦੇ ਹਨ ਤਾਂ ਓਬਵੀਅਸਲੀ ਓਵਰ ਕਰਾਊਡਿੰਗ ਹੈ, ਅਤੇ ਗੌਰਮੈਂਟ ਨੂੰ ਫਿਰ ਇਸ ਪਾਸੇ ਧਿਆਨ ਦੇਣਾ ਪਏਗਾ ਵੀ ਇਸ ਨੂੰ ਅਸੀਂ ਕਿੱਦਾਂ ਸੋਲਵ ਕਰੀਏ, ਵੀ ਸਾਨੂੰ ਵੱਡੇ ਘਰ ਵੱਡੇ ਰੂਮਾਂ ਬਣਾਉਣੇ, ਕਿਉਂਕਿ ਆਪਣੇ ਸਟਰਕਚਰ ਇਹ ਹੈ ਫੈਮਲੀਆਂ ਇਕੱਠੀਆਂ ਰਹਿੰਦੀਆਂ ਹਨ। ਜਦੋਂ ਫੈਮਲੀਆਂ ਇਕੱਠੀਆਂ ਰਹਿੰਦੀਆਂ ਹਨ ਨੈਚੁਰਲ ਤੌਰ 'ਤੇ ਵੱਡੇ ਘਰਾਂ ਦੀ ਜ਼ਰੂਰਤ ਹੈ, ਅਤੇ ਜੇ ਗੌਰਮੈਂਟ ਨੂੰ ਇਸ ਚੀਜ਼ ਦਾ ਪਤਾ ਨਹੀਂ ਹੈ ਤਾਂ ਇਸ ਨੂੰ ਹੈਲਪ ਨਹੀਂ ਪ੍ਰੋਵਾਈਡ ਕਰ ਸਕਦੇ ਇਸ ਦੇ ਉੱਤੇ। ਠੀਕ ਹੈ, ਉਸ ਤੋਂ ਯਾਨੀ ਕਿ ਇਹ ਇਸ ਗੱਲਾਂ ਦਾ ਜਵਾਬ ਦੇਣ ਨਾਲ ਸਰਕਾਰ ਨੂੰ, ਗੌਰਮੈਂਟ ਨੂੰ ਇਹ ਪਤਾ ਲੱਗੇਗਾ ਵੀ ਘਰ 'ਚ ਕਿੰਨੀ ਵਸੋਂ ਹੈ, ਜ਼ਿਆਦਾ ਬੰਦੇ ਨੇ ਕਿ ਕਿਤੇ ਘੱਟ ਬੰਦੇ ਨੇ। ਜੇ ਜ਼ਿਆਦਾ ਬੰਦੇ ਰਹਿੰਦੇ ਹੋਣ ਸਾਧ ਸੰਗਤ ਜੀ, ਫਿਰ ਉਹ ਸਰਕਾਰ ਇਹ ਕਹੇਗੀ ਵੀ ਇਹ ਮਕਾਨਾਂ ਦੀ ਘਾਟ ਹੈਗੀ, ਜ਼ਿਆਦਾ ਹੋਰ ਮਕਾਨ ਬਣਾਏ ਜਾਣਗੇ। ਅਤੇ ਜੇ ਜ਼ਿਆਦਾ ਬਜ਼ੁਰਗ ਰਹਿੰਦੇ ਹਨ ਅਤੇ ਉਹ ਫਿਰ ਗੌਰਮੈਂਟ ਇਸ ਪਾਸੇ ਧਿਆਨ ਦੇਵੇਗੀ ਕਿ ਬਜ਼ੁਰਗਾਂ ਵਾਸਤੇ ਕੁਛ ਨਾ ਕੁਛ ਸਹੂਲੀਅਤ ਹੋਣੀ ਚਾਹੀਦੀ ਹੈ। ਇਸ ਕਰਕੇ ਇਹ ਫਾਰਮ ਜਿਹੜੇ ਹਨ, ਅੱਜ ਤੱਕ ਥੋੜ੍ਹੀਆਂ ਜਿਹੀਆਂ ਗੱਲਾਂ ਆਪ ਜੀ ਨੂੰ ਦੱਸੀਆਂ ਹਨ ਸਾਧ ਸੰਗਤ ਜੀ, ਕਿ ਸ਼ੁਰੂਆਤ ਹੋਈ ਹੈ, ਲੇਕਿਨ ਹਾਲ ਬਾਅਦ 'ਚ ਜਿਹੜੇ ਲੜੀਵਾਰ ਪ੍ਰੋਗਰਾਮ ਚੱਲਣਗੇ ਉਹਨਾਂ 'ਚ ਆਪ ਜੀ ਨੂੰ ਇਹ ਦੱਸਿਆ ਜਾਏਗਾ ਫਾਰਮ ਕਿਸ ਤਰ੍ਹਾਂ ਭਰਨਾ ਹੈ, ਕੀ ਮੁਸ਼ਕਲਾਂ ਜੀ ਤੁਹਾਨੂੰ ਆਉਂਦੀ ਹੈ, ਕਿੱਥੇ ਤੁਸੀਂ ਜਾ ਸਕਦੇ ਹੋ। ਲੇਕਿਨ ਅੱਜ ਦੇ ਪ੍ਰੋਗਰਾਮ ਵਿੱਚ ਸਿਰਫ ਤੁਹਾਨੂੰ ਇੰਨਾ ਹੀ ਕਹਿੰਦੇ ਹਾਂ ਕਿ ਜਦ ਇਹ ਪ੍ਰੋਗਰਾਮ ਜੇ ਫਾਰਮ ਤੁਹਾਡੇ ਪਾਸ ਆਉਣ, ਇਸ ਨੂੰ ਆਪ ਜੀ ਨੇ ਸੁੱਟਣਾ ਨਹੀਂ ਹੈ, ਅਤੇ ਇਸ ਨੂੰ ਫਾਰਮ ਨੂੰ ਜ਼ਰੂਰ ਭਰ ਕੇ ਭੇਜਣਾ ਹੈ। 6 ਬੰਦਿਆਂ ਵਾਸਤੇ ਇਸ ਫਾਰਮ ਵਿੱਚ ਜਗ੍ਹਾ ਹੈ, ਭਰ ਸਕਦੇ। ਜੇ 6 ਤੋਂ ਜ਼ਿਆਦਾ ਹੋਣ ਅਤੇ ਫਿਰ ਉਸ ਦਾ ਕੀ, ਉਸੇ ਬਾਰੇ ਅਸੀਂ ਪੁੱਛ ਕਰਦੇ ਹਾਂ। ਇਫ there are more people in the house, more than 6, what do we do then? If you're doing it online, you can just request it online. If you are doing it on paper, then there is a number on the form. You call up and they will send you what's called a continuation form, which will allow you to put in as many, and you just tell them how many more persons you need it for, and they'll make sure that the form arrives to your door within a few days. ਸਾਧ ਸੰਗਤ ਜੀ, ਜਿਹੜਾ ਫਾਰਮ ਹੈ ਇਸ ਦੇ ਉੱਤੇ 6 ਬੰਦਿਆਂ ਵਾਸਤੇ, 6 ਵਿਅਕਤੀਆਂ ਵਾਸਤੇ ਡਿਟੇਲ ਹੈਗੇ ਨੇ ਸਾਰੇ, ਉਹ ਆਪ ਜੀ ਨੂੰ ਭਰਨੇ ਪੈਣਗੇ। 6 ਤੋਂ ਜ਼ਿਆਦਾ ਬੰਦੇ ਸੇ ਸਮਝ ਫਰਜ਼
ਮਿਸਾਲ ਦੇ ਤੌਰ ਤੇ 10 ਬੰਦੇ ਨੇ ਤੁਹਾਡੇ ਘਰ ਦੇ, ਇਸ ਫਾਰਮ ਵਿੱਚ ਇੱਕ ਨੰਬਰ ਆਏਗਾ, ਟੈਲੀਫੋਨ ਨੰਬਰ, ਉਸ 'ਚ ਫੋਨ ਕਰ ਸਕਦੇ ਹੋ ਤੁਸੀਂ ਵੀ ਸਾਡੇ ਘਰ 'ਚ 6 ਬੰਦੇ ਨੇ, 10 ਬੰਦੇ ਨੇ ਜਾਂ 8 ਬੰਦੇ ਨੇ। ਉਹ ਫਿਰ ਤੁਹਾਨੂੰ ਇੱਕ ਹੋਰ ਕੰਟੀਨਿਊਸ਼ਨ ਫਾਰਮ ਭੇਜ ਦੇਣਗੇ ਕਿ ਇਹ ਫਾਰਮ ਦੇ ਨਾਲ ਮਿਲਦਾ ਜੁਲਦਾ ਇੱਕ ਹੋਰ ਫਾਰਮ ਤੁਹਾਨੂੰ ਭੇਜ ਦੇਣਗੇ, ਉਹ ਤੁਸੀਂ ਹੀ ਯੂਜ਼ ਕਰ ਸਕਦੇ ਹੋ, ਹੋਰ ਕੋਈ ਨਹੀਂ ਕਰ ਸਕੇਗਾ। Bharam, I want to ask you this question. I am the householder, and on the night of the 27th, say for some reason I am the hospital. Now, what should be written in the form that I am here, or how would that form be filled in regard to that aspect? The form refers to people who are ordinarily resident in the household and any visitors that happen to be there from overseas. So you would actually put it in the household form if you are the usual occupant of the household. ਸਾਧ ਸੰਗਤ ਜੀ, ਅੱਜ ਦੇ ਪ੍ਰੋਗਰਾਮ ਵਿੱਚ ਬਹਿਰਾਮ ਸਾਹਿਬ ਨੇ ਦੱਸਿਆ ਹੈ ਕਿ ਇਸ ਫਾਰਮ ਦੇ ਵਿੱਚ ਜਿਤਨੇ ਵੀ ਘਰ ਦੇ ਵਿੱਚ ਬੰਦੇ ਰਹਿੰਦੇ ਹਨ, ਜਿਨ੍ਹਾਂ ਦੀ ਵਸੋਂ ਹੈ, ਉਹ ਭਾਵੇਂ ਹਸਪਤਾਲ 'ਚ ਹੋਣ ਜਾਂ ਕਿਤੇ ਗਏ ਹੋਣ, ਉਹਨਾਂ ਦਾ ਨਾਮ ਆਪ ਜੀ ਨੇ ਜ਼ਰੂਰ ਲਿਖਣਾ ਹੈ। ਅਤੇ ਪ੍ਰੋਗਰਾਮ ਜੋ ਹੈ ਆਪ ਜੀ ਦੀ ਜਾਣਕਾਰੀ ਵਾਸਤੇ ਹੈ। ਇਸ ਤਰ੍ਹਾਂ ਦੇ ਪ੍ਰੋਗਰਾਮ 'ਚ ਹੁਣ 6, 7 ਜਾਂ 10 ਹੋਰ ਪ੍ਰੋਗਰਾਮ ਲੜੀਵਾਰ ਦੱਸੇ, ਕਿਉਂਕਿ ਇੱਕ ਪ੍ਰੋਗਰਾਮ 'ਚ ਹਰ ਇੱਕ ਗੱਲ ਦੱਸਣੀ ਵਿਸਤਾਰ ਦੇ 'ਚ ਬੜੀ ਔਖੀ ਹੈ। ਅਤੇ ਹੋਰ ਵੀ ਪ੍ਰੋਗਰਾਮ ਆਪ ਜੀ ਦੀ ਸੇਵਾ ਵਿੱਚ ਪੇਸ਼ ਕੀਤੇ ਜਾਣਗੇ, ਜਿਨ੍ਹਾਂ 'ਚ ਵਿਸਤਾਰ 'ਚ ਦੱਸਿਆ ਜਾਏਗਾ ਇਹਨਾਂ ਫਾਰਮਾਂ ਦੇ ਬਾਰੇ। ਲੇਕਿਨ ਇੱਕ ਗੱਲ ਅਸੀਂ ਤੁਹਾਨੂੰ ਜ਼ਰੂਰ ਕਹਿੰਦੇ ਹਾਂ ਕਿ ਇਹ ਫਾਰਮ ਆਉਣੇ ਹਨ, ਖਾਸ ਕਰਕੇ ਸਾਡੀ ਸਿੱਖ ਜਨਤਾ ਨੂੰ, ਕਿਉਂਕਿ ਸਾਡੀ ਸਿੱਖ ਜਨਤਾ ਦੀ ਮਰਦਮਸ਼ੁਮਾਰੀ ਜ਼ਰੂਰ ਹੋਣੀ ਚਾਹੀਦੀ ਹੈ। ਪਿਛਲੇ ਸਾਲ 27,000 ਦੱਸੇ ਜਾਂਦੇ ਸਨ, ਪਹਿਲਾਂ ਜੇ ਹੋਇਆ ਸੀ, ਇਸ ਕਰਕੇ ਸਾਨੂੰ ਉਸ ਦਾ ਬਹੁਤ ਹੀ ਜ਼ਿਆਦਾ ਘਾਟਾ ਪਿਆ ਹੈ। ਇਹਨਾਂ ਬਾਰੇ ਵੀ ਅਸੀਂ ਗੱਲਬਾਤ ਕਰਾਂਗੇ। ਅੱਜ ਦੇ ਪ੍ਰੋਗਰਾਮ 'ਚ ਇੰਨਾ ਹੀ ਦੱਸਦੇ ਹਾਂ, ਔਰ ਫਿਰ ਇੱਕ ਵਾਰੀ ਫਿਰ ਸੰਗਤ ਟੈਲੀਵਿਜ਼ਨ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇਹ ਮੌਕਾ ਦਿੱਤਾ ਹੈ ਸਾਨੂੰ ਕਿ ਅਸੀਂ ਆਪ ਜੀ ਦੇ ਵਿਚਾਰ ਸਾਂਝੇ ਕਰ ਸਕੀਏ, ਆਪ ਤੱਕ ਇਹ ਸੰਦੇਸ਼ ਪਹੁੰਚਾ ਸਕੀਏ। ਬੜੇ ਉੱਘੇ ਗੈਸਟ ਜੋ ਹਨ ਸਾਰੇ, ਬਹਿਰਾਮ ਸਾਹਿਬ ਔਰ ਡਾਕਟਰ ਸੋਹਲ ਦੇ, ਇਹਨਾਂ ਦੇ ਵਿਚਾਰ ਵੀ ਤੁਹਾਡੇ ਤੱਕ ਪਹੁੰਚਾਉਣ ਲਈ ਸੰਗਤ ਟੈਲੀਵਿਜ਼ਨ ਨੇ ਸਾਨੂੰ ਇਹ ਉਦਮ ਉਪਰਾਲਾ ਕਰਨ ਵਾਸਤੇ ਬਖਸ਼ਿਸ਼ ਕੀਤੀ ਹੈ। ਅਸੀਂ ਚਾਹੁੰਦੇ ਹਾਂ ਸਾਧ ਸੰਗਤ ਜੀ, ਆਪ ਇਸ ਚੈਨਲ ਨੂੰ ਜ਼ਰੂਰ ਸਪੋਰਟ ਕਰੋ, ਜਿਸ ਤਰ੍ਹਾਂ ਸਪੋਰਟ ਕਰ ਸਕਦੇ ਹੋ। ਕਿ ਕਈ ਤਰੀਕੇ ਨਾਲ ਆਪ ਸਪੋਰਟ ਕਰ ਸਕਦੇ ਹੋ। ਜੇ ਆਪ ਦੇ ਕੋਈ ਕਾਰੋਬਾਰ ਹਨ, ਉਹਨਾਂ ਦੀ ਆਪਣੀ ਐਡਵਰਟਾਈਜ਼ ਕਰਨੀ ਚਾਹੁੰਦੇ ਹੋ, ਉਹ ਐਡਵਰਟ ਕਰ ਸਕਦੇ। ਆਪ ਜੀ ਨੂੰ ਫਾਇਦਾ ਹੈ, ਨਾਲੇ ਪੁੰਨ, ਨਾਲੇ ਫਲੀਆਂ, ਨਾਲੇ ਟੈਲੀਵਿਜ਼ਨ ਵਾਲੇ ਨੂੰ ਵੀ ਫਾਇਦਾ ਹੈ। ਇਹਨਾਂ ਦੇ ਵੀ ਖਰਚੇ ਪਾਣੀ ਜੋ ਹਨ ਚੱਲਦੇ ਰਹਿਣਗੇ। ਤਾਂ ਹੋਰ ਜੇ ਆਪ ਕੇ ਪਾਸ ਕਿਸੇ ਤਰੀਕੇ ਨਾਲ ਮਾਇਕ ਸਹਾਇਤਾ ਵੀ ਕਰ ਸਕਦੇ ਹੋ, ਜ਼ਰੂਰ ਕਰਨੀ ਹੈ, ਕਿਉਂਕਿ ਇਹੋ ਜਿਹੇ ਚੈਨਲ ਜੋ ਹਨ ਚੱਲਦੇ ਰਹਿਣੇ ਚਾਹੀਦੇ ਹਨ, ਜਿੱਥੋਂ ਕਿ ਆਪ ਜੀ ਨੂੰ ਗੁਰਬਾਣੀ ਵਿਚਾਰ ਔਰ ਇਹੋ ਜਿਹੇ ਵਿਚਾਰ ਜਿਹੜੇ ਕਿ ਆਪ ਜੀ ਦੀ ਜ਼ਿੰਦਗੀ ਦੇ ਨਾਲ ਸੰਬੰਧਿਤ ਹਨ, ਇਹਨਾਂ ਸੰਦੇਸ਼ ਪਹੁੰਚਾਉਣਾ, ਇਹ ਚੈਨਲ ਚੱਲਦੇ ਰਹਿਣ ਅਤੇ ਆਪਾਂ ਇਹੋ ਜਿਹੀਆਂ ਗੱਲਾਂ ਤੁਹਾਡੇ ਤੱਕ ਪਹੁੰਚਾ ਸਕਦੇ ਹਾਂ। ਇਸ ਕਰਕੇ ਆਪ ਜੀ ਦੇ ਪਾਸ ਬੇਨਤੀ ਹੈ ਕਿ ਜ਼ਰੂਰ ਇਹਨਾਂ ਨੂੰ ਸਹਿਯੋਗ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।